ਹੈ ਹੈਦਰੀ ਬਲ ਬਿਨਾ ਰਹੇ ਹੈਦਰੀ ਸੋਹਣਾ ਨਾਮ ਅਲੀ ਬਾਦਸ਼ਾਹ ਮਿਲ ਕੇ ਨਾ ਰਹੇ ਹੈਦਰੀ ਹੁਸੈਨੀਅਤ ਹੁਸੈਨੀਅਤ ਯਜ਼ੀਦੀਅਤ ਯਜ਼ੀਦੀਅਤ ਦੋਵਾਂ ਜਹਾਨਾਂ ਦੀ ਸੈਨ ਦੇ ਦੁਸ਼ਮਣ ਤੇ ਲਾਨਤ ਜਿਵੇਂ ਪਾਕ ਹੁਸੈਨ ਦੀ ਪਾਕ ਕੰਮਾਂ ਬੁਲਾਉਂਦੀ ਅੱਖੀ ਬੰਦ ਕਰਕੇ ਬੁਲੰਤਾਰ ਸਲਵਾਤ ਅੱਲਾਹੁਮਾ ਸਲੀ ਅਲਾ ਮੁਹੰਮਦ ਵਾ ਆਲੇ ਮੁਹੰਮਦ ਮੁਹਤਰਮ ਇਜਾਜ਼ ਤੇ ਨੌਕਰੀ ਸ਼ੁਰੂ ਕਰਾਂ ਕੋਈ ਬਹੁਤ ਬੜਾ ਆਲਮ ਜਾਂ ਜ਼ਾਕਰ ਨੇ ਮੁਹੰਮਦ ਵਾਲੇ ਮੁਹੰਮਦ ਦੇ ਦਰਵਾਜ਼ੇ ਦਾ ਬਿਲਕੁਲ ਅਦਨਾ ਜਿਹਾ ਗਦਾਗਰ ਦੁਆ ਕਰੇ ਨਾ ਹੁਸੈਨ ਬਾਦਸ਼ਾਹ ਤੁਹਾਡਾ ਇਸ ਪਾਕ ਮੁਕੱਦਸ ਮੁਕਾਮ ਤੇ ਟੁਰਿਆ ਕਬੂਲ ਤੇ ਮਨਜ਼ੂਰ ਫਰਮਾਵੇ ਬਾਣੀਆਂ ਨੇ ਮਜਾਲਸ ਦਾ ਪੁਰਖਲੂਸ ਹੈ ਤਮਾਮ ਨਜ਼ਰਾਂ ਨਿਆਜ਼ਾਂ ਨਬੀਆਂ ਦੇ ਮਕਸਦ ਨੂੰ ਰੰਗ ਲਾਉਣ ਵਾਲਾ ਹੁਸੈਨ ਕਰੀਮ ਆਪਣੇ ਪਾਕ ਦਰਬਾਰ 'ਚ ਕਬੂਲ ਤੇ ਮਨਜ਼ੂਰ ਫਰਮਾਵੇ ਮਰਹੂਮ ਮਗਫੂਰ ਜਿਨ੍ਹਾਂ ਦੇ ਇਹ ਬੁਨਿਆਦ ਰੱਖੀ ਹੋਈ ਹੈ ਇਸ ਮਜਲਿਸ ਪਾਕ ਦੀ ਚਾਚਾ ਲਿਆਕਤ ਮੌਲਾ ਉਹਦੇ ਦਰਜਾਤ ਬੁਲੰਦ ਫਰਮਾਵੇ ਪਰਦੇ 'ਚ ਬੈਠੀਆਂ ਮਾਵਾਂ ਬਹਿਣਾਂ ਜਿਨ੍ਹਾਂ ਦੀ ਝੋਲੀ 'ਚ ਔਲਾਦ ਕੋਈ ਨਹੀਂ ਬਾਬਲ ਹਵਾ ਬਾਦਸ਼ਾਹ ਦਾ ਅਲਮ ਲੱਗਾ ਹੋਇਆ ਇਸ ਬਾਦਸ਼ਾਹ ਦੇ ਪਾਕ ਵਫਾ ਦਾ ਸਦਕਾ ਮੌਲਾ ਉਹਨਾਂ ਨੂੰ ਹਯਾਤੀਆਂ ਵਾਲੇ ਮਾਤਮੀ ਅਤਾ ਫਰਮਾਵੇ ਲਓ ਇੱਕ ਮਿਲ ਕੇ ਬਵਾਜ਼ ਬੁਲੰਦ ਸਲਵਾਤ ਪੜ੍ਹੋ ਮੈਂ ਨੌਕਰੀ ਦਾ ਆਗਾਜ਼ ਕਰ ਦਿਆਂ ਫਿਰ ਵੀ ਬਵਾਜ਼ ਬੁਲੰਦ ਸਲਵਾਤ ਗੁਰਦੇਜ਼ੀ ਸ਼ਾਹ ਜੀ ਤਵੱਜੋ ਤੁਸੀਂ ਮੇਰੇ ਬਜ਼ੁਰਗ ਹੋ ਅਤੇ ਤੁਸੀਂ ਵੀ ਮੇਰੇ ਵਾਸਤੇ ਮੁਹਤਰਮ ਹੋ ਮੈਂ 4 ਸਤਰਾਂ ਤੋਂ ਇਹ ਬੱਚੇ ਗੱਲਾਂ ਕਰਦੇ ਪਏ ਨੇ ਅਗਰ ਸਿਆਣੇ ਸਿਆਣੇ ਅੱਗੇ ਆ ਜਾਂਦੇ ਮੈਂ ਉਹਨਾਂ ਦੀ ਅੱਖ ਚੱਕ ਪਾਉਂਦਾ ਉਹ ਮੇਰੀ ਅੱਖ ਚੱਕ ਪਾਉਂਦੇ ਕੋਈ ਮਜ਼ਾ ਆਉਂਦਾ ਕੋਈ ਗੱਲ ਕਰਨ ਦਾ ਸਵਾਦ ਆਉਂਦਾ ਤੁਸੀਂ ਪਿੱਛੇ ਬਹਿ ਗਏ ਹੋ ਹੋਰ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ ਵੀ ਮੁਹਤਰਮ ਥੋੜ੍ਹਾ ਅੱਗੇ ਆਓ ਅੱਗੇ ਆਓ ਅੱਗੇ ਆਓ ਤੁਸੀਂ ਮੇਰਾ ਬਿਰਾ ਜਿਹੜੇ ਦੀਵਾਰ ਕੋਲੋਂ ਤੁਸੀਂ ਵੀ ਨਜ਼ਰੇ ਮੌਲਾ ਨਿਆਜ਼ੇ ਹੁਸੈਨ ਮੇਹਰ ਅਲੀ ਨੂੰ ਮੌਲਾ ਹੋਰ ਜਨਾਬ ਰਜ਼ਾ ਬਾਦਸ਼ਾਹ ਦੇ ਖਜ਼ਾਨੇ 'ਚੋਂ ਲੰਗਰ ਆਵੇ ਕਿ ਉਹ ਹੋਰ ਮੁਲਕ ਪਾਕਿਸਤਾਨ ਦੇ ਸਿਤਾਰੇ ਅਤੇ ਸੋਹਣਾ ਸੋਹਣਾ ਲੰਗਰ ਸਾਈਆਂ ਦਾ ਦੇਵੇ ਉਹਦੇ ਰਿਜ਼ਕ 'ਚ ਅਜ਼ਾਫੇ ਵਾਸਤੇ ਮਿਲ ਕੇ ਬਵਾਜ਼ੇ ਬੁਲੰਤਾਰ ਸਲਵਾਤ ਸ਼ਾਹ ਜੀ ਤੁਸੀਂ ਬੜੀ ਸੋਹਣੀ ਰੁਬਾਈ ਪੜ੍ਹੀ ਅਤੇ 4 ਸਤਰਾਂ ਤੁਹਾਡੀ ਨਜ਼ਰ ਕਰਨ ਲੱਗਾ ਦੁਨੀਆ ਮੇਂ ਸਜ ਗਈ ਹੈ ਵਫਾਓਂ ਕੀ ਸਲਤਨਤ ਤਵੱਜੋ ਇੱਥੇ ਆ ਕੇ ਬੋਲਣਾ ਵੀ ਇਬਾਦਤ ਕੁਰਾਨ ਦੇ ਵਾਰਸਾਂ ਦਾ ਜ਼ਿਕਰ ਸੁਣਨਾ ਵੀ ਇਬਾਦਤ ਨਾ ਬੋਲਣਾ ਵੀ ਇਬਾਦਤ ਖਾਮੋਸ਼ੀ ਨਾਲ ਕੁਰਾਨ ਸੁਣਨਾ ਵੀ ਇਬਾਦਤ ਅਤੇ ਅਲੀ ਦਾ ਨਾਮ ਆਵੇ ਅਤੇ ਚਿਹਰਾ ਗੁਲਾਬ ਵਾਂਗੂ ਖਿਲ ਜਾਵੇ ਅਤੇ ਬੰਦਾ ਅਲੀ ਅਲੀ ਕਰੇ ਅਤੇ ਫਿਰ ਤਾਂ ਇਹ ਬੇਦਲੀਲ ਇਬਾਦਤ ਹੈ ਦੁਨੀਆ ਮੇਂ ਸਜ ਗਈ ਹੈ ਵਫਾਓਂ ਕੀ ਸਲਤਨਤ ਅੱਬਾਸ ਬਾ ਵਫਾ ਕੀ ਜੋ ਤਨਜ਼ੀਲ ਹੋ ਗਈ ਤਵੱਜੋ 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 ਦੁਨੀਆ ਮੇਂ ਸਜ ਗਈ ਹੈ ਵਫਾਓਂ ਕੀ ਸਲਤਨਤ ਅੱਬਾਸ ਬਾ ਵਫਾ ਕੀ ਜੋ ਤਨਜ਼ੀਲ ਹੋ ਗਈ ਅੱਬਾਸ ਬਾ ਵਫਾ ਕੀ ਜੋ ਤਨਜ਼ੀਲ ਹੋ ਗਈ ਔਰ ਗਾਜ਼ੀ ਕੋ ਖਲਕ ਕਰਕੇ ਖੁਦਾ ਮੁਤਮੈਨ ਹੁਆ ਹਾਏ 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 ਤਵੱਜੋ ਬਈ ਤਵੱਜੋ ਔਰ ਗਾਜ਼ੀ ਕੋ ਖਲਕ ਕਰਕੇ ਖੁਦਾ ਮੁਤਮੈਨ ਹੁਆ ਅਬ ਸੈਯਦਾ ਕੇ ਹੁਕਮ ਕੀ ਤਾਮੀਲ ਹੋ ਗਈ ਅਬ ਸੈਯਦਾ ਕੇ ਹੁਕਮ ਕੀ ਤਾਮੀਲ ਹੋ ਗਈ ਰੋਜ਼ਾ ਬਿੰਤੇ ਵਿਲਾਇਤ ਸੇ ਉਲਝਨੇ ਵਾਲੋ ਰੋਜ਼ਾ ਬਿੰਤੇ ਵਿਲਾਇਤ ਸੇ ਉਲਝਨੇ ਵਾਲੋ ਤੁਮਕੋ ਤੋਹੀਨ ਕਾ ਅਹਿਸਾਸ ਹੀ ਖਾ ਜਾਏਗਾ ਕਬਰ ਸੇ ਅਗਰ ਉਸਨੇ ਬੁਲਾਇਆ ਨਾ ਹੁਜਤ ਕੋ ਕਾਇਮ ਨਹੀਂ ਫਿਰ ਅੱਬਾਸ ਵੀ ਆ ਜਾਏਗਾ ਹਾਜ਼ਰੀ ਥੋੜ੍ਹਾ ਥੋੜ੍ਹਾ ਯਾਰ ਜੀ ਫਿਰ ਪੜ੍ਹਾ ਜੀ ਬਿਸਮਿਲ੍ਲਾ ਬਿਸਮਿਲ੍ਲਾ ਹੈਦਰ ਕੇ ਬਾਦ ਮੁਲਕੇ ਸ਼ਜਾਇਤ ਕਾ ਤਾਜਵਾਰ ਹੈਦਰ ਕੇ ਬਾਦ ਮੁਲਕੇ ਸ਼ਜਾਇਤ ਕਾ ਤਾਜਵਾਰ ਵੋ ਬਾਦਸ਼ਾਹ ਅਮਨ ਤਹਮਲ ਕਾ ਹਮ ਸਫਰ ਜਿਸਨੇ ਕੀਆ ਹੈ ਲੁੱਟ ਕਰ ਇਮਾਮ ਸ਼ਰੀਅਤ ਕੇ ਦਿਲ ਮੇ ਘਰ ਜਿਸਕੇ ਲਹੂ ਖੁਲ ਕਰ ਯੇ ਨਿਖਰਤੀ ਰਹੀ ਸਹਿਰ ਵੋ ਜਿਸਕੀ
پیاس چشمہ ہے آب حیات ہے وہ جس کا نام آدمی وجہ دی جاتا ہے. مل کے نعرہ حیدری روزہ بنت ولایت سے الجھنے والوں تم کو توہین کا احساس ہی کھا جائے گا. قبر سے اگر اس نے بلایا نہ حجت کو صرف قائم نہیں عباس بھی آ جائے گا. لوشا جی حیدری اے تھوڑی نظر میں چند سطرہ کرنے لگا مل کے بواز بلند سلوات پڑھو. قصیدے پڑھنے جی چار دو ڈیوٹیاں اور بھی دینیاں نے اگر مومنا تاون کیتا تو پھر یہی ڈیوٹی کافی ہے تو جی یہ نہ بولے تو پھر میری مجال ہے. مولا دی قسم ستارہ رمضان کا گھروں گیا اے ہن ٹرین تو لتھا تے کروں کر کے تو تھوڑے کول آ گیا تے نظر مولا بالکل جرت کو نہیں تھوڑی محبت واسطے حاضر ہویا اگر تسی چپ کر کے بہنا ہے تو پھر میری مجال ہے میں تو 35-40 منٹ پورے کرنے کرنے نے سخن شاہ جی محترم سخن والے اہل سخن سے داد پاتے ہیں. توجہ محترم سخن والے اہل سخن سے داد پاتے ہیں. توجہ محترم سخن والے اہل سخن سے داد پاتے ہیں یہاں پہ مالکان خود چل کے آتے ہیں. اے مجل سے حسین ہے نا سخن والے اہل سخن سے داد پاتے ہیں یہاں پہ مالکان خود چل کے آتے ہیں. یہاں پہ مالکان خود چل کے آتے ہیں ہمارے جیسے نالائق انہیں مجلس سناتے ہیں. یار میری کی ضرورت ہے کریم بلوچ کی ضرورت ہے مدثر کی کیڑی ضرورت ہے حماد کی کیڑی ضرورت ہے محمد والے محمد نو اسی کچھ سنائیں گے انہاں دے اگے تے ہر چیز آ جائے کتھے کنج کیویں ہو رہا ہے انہاں کولوں تے نبیاں دے راز نہیں چھپے ہوئے اسی تے پھر ایک چھوٹے جے انسان ہاں. سخن والے اہل سخن سے داد پاتے ہیں توجہ بھائی یہاں پہ مالکان خود چل کے آتے ہیں. یہاں پہ مالکان خود چل کے آتے ہیں اور ہمارے جیسے نالائق انہیں مجلس سناتے ہیں ہماری شکلیں جو ماؤں کے شکموں میں بناتے ہیں. نہیں نہیں توجہ نہیں توجہ نہیں توجہ نہیں ہمارے جیسے نالائق انہیں مجلس سناتے ہیں ہماری شکلیں جو ماؤں کے شکموں میں بناتے ہیں یہ ان کی مہربانی ہے کہ وہ تشریف لاتے ہیں. مہربانی نہیں بادشاہ حسین دی تھوڑے نال آ کے بیٹھ جان یہ ان کی مہربانی ہے کہ وہ تشریف لاتے ہیں مگر نہ وہ تو اللہ کو بھی اپنے گھر بلاتے ہیں. اجازت ہے نام سنا جی میں اجازت منگی مل کے بواز بلندار سلوات دل چند ہے مولا عباس کا تذکرہ تھا ہور سناوا سخی عباس کو دیکھا تو وجہ اللہ نے کیا دیکھا توجہ ہے سخی عباس کو دیکھا تو وجہ اللہ نے کیا دیکھا خدا محسوس کرتا ہے علی نے آئینہ دیکھا. مولا کی قسم ہے جی سترہ تو سنا لیا اج پاکستان چ کسے کول نہیں بالکل نیو پلان شوکت صاحب دے ماموں نے لکھیاں نے تے سیم انہوں نے مینوں دے دتیاں میں جناب کو سنا لیا. سخی عباس کو دیکھا سخی عباس کو دیکھا تو وجہ اللہ نے کیا دیکھا بھائی کیمرے آیا سخی عباس کو دیکھا تو وجہ اللہ نے کیا دیکھا خدا محسوس کرتا ہے علی نے آئینہ دیکھا پسر کو پیار کرتے ہیں علی مولا رگوں میں پسر کو پیار کرتے ہیں علی مولا رکوع میں ہیں پسر کو پیار کرتے ہیں علی مولا رکوع میں ہیں جسے کعبہ بھی جھکتا ہے اسے اس پہ جھکا دیکھا.
नहीं, ज्यादा गर्मी महसूस कर गया तुझे, जिसे काबा भी झुकता है उसे इस पे झुका देखा, किसे खुदा मानू किसे इसकी शबी जानू, तवज्जो, किसे अपना खुदा मानू किसे इसकी शबी जानू, खुदा के घर नुसैरी ने खुदा का बचपना देखा, खुदा के घर नुसैरी ने खुदा का बचपना देखा, अली अल्लाह का चेहरा है, अली अल्लाह का एक गल है ना, अली अल्लाह का चेहरा है मगर अब्बास आया तो, तवज्जो, अली अल्लाह का चेहरा है मगर अब्बास आया तो, अली अल्लाह का चेहरा है मगर अब्बास आया तो, कुछ इतना खूबसूरत है अली ने बारहा देखा, कुछ इतना खूबसूरत है अली ने बारहा देखा, कहा बिनते मोहम्मद ने ये जन्नत में रसूलों से, कहा बिनते मोहम्मद ने ये जन्नत में रसूलों से, तूने मेरा गाजी नहीं देखा तो फिर क्या देखा, हैदरी औज़ु बिल्लाहि मिनश्शैतानिर रजीम, बिस्मिल्लाहिर रहीम, जिमे हुसैन सोने सोनी सलवात للمواهدين جميل نبي بلند بلند سلوى किबरिया सजदागा
فاطمہ آباد ہے کیوں نہ
سو جائے جائے جب وہ سو جائے جب وہ سو جائے جائے جب وہ سو جائے جب وہ سو جائے جب وہ سو جائے
ملا کے ہاتھ وہ کرے بات وہ آہد کی چبھی بن جائے جب بسر جائے قصیدہ پسند ہے آہت کی شبیہ بن جائے جب وہ سو جائے جب وہ سو جائے پھر ادا جب وہ سو اجازت ہے منو تگل میری ساری چنگی منو تا گل میری ساری چنگی ہے تھوڑے بچے دکھائی دے رہے تھے
ਦੇ ਪਰਦੇ ਸਲਾਮਤ ਮੇਰਾ ਰਸੂਲ ਤੇ ਖਲੋ ਕੇ ਬਾਰ ਬਾਰ ਪਿਆ ਮਸਕੀਨ ਜਿਹੜਾ ਮਾਰਦਾ ਦੁਆ ਨਹੀਂ ਮੰਗਦਾ ਤੁਹਾਨੂੰ ਪਤਾ ਹੈ ਸੁਨੀ ਬਿਰਾ ਹੋ ਗਏ ਸ਼ੀਆ ਹੋ ਗਏ ਵਾਸਤੇ ਮੁਹੰਮਦ ਵਾਲੇ ਮੁਹੰਮਦ ਦਾ ਦੇਣੇ ਮੌਲਾ ਸਾਡੀ ਹਾਜ਼ਰੀ ਕਬੂਲ ਕਰ ਦੁਆ ਨਹੀਂ ਮੰਗ ਸਕਦੇ ਪਾਕ ਰਸੂਲ ਦੀ ਜ਼ਰੀ ਤੇ ਜਾ ਕੇ ਦੁਆ ਨਹੀਂ ਮੰਗ ਸਕਦੇ ਆਪਣੇ ਅੰਦਰ ਦੀ ਦੁਆ ਮੰਗੋ ਹੱਥ ਸਿੱਧੇ ਰੱਖੋ ਹੱਥ ਜਾ ਕੇ ਦੁਆ ਨਹੀਂ ਮੰਗ ਸਕਦੇ ਆਹ ਤੁਹਾਨੂੰ ਦੱਸਾਂ ਅੱਲਾ ਵੀ ਮਿਲ ਸੀ ਰਸੂਲ ਵੀ ਮਿਲ ਸੀ ਹੁਸੈਨ ਵੀ ਮਿਲ ਸੀ ਸਾਰੇ ਕਿੱਥਾ ਮਿਲ ਸਨ ਤੁਹਾਡੀਆਂ ਦੁਆਵਾਂ ਵੀ ਮਨੀ ਮੰਨੀ ਲੈ ਸਨ ਤੁਸੀਂ ਦੁਆ ਹੱਥ ਜਾ ਕੇ ਦੁਆ ਵੀ ਮੰਗ ਸਕਦੇ ਹੋ
ਜ਼ਮਾਨਾ ਦੁਸ਼ਮਣ ਹੈ। ਜਿਵੇਂ ਜੋ ਬਾਬੇ ਦੇ ਕੋਲ ਬੈਠੀ ਇਹਨੇ 4 ਸਾਲ ਦੀ ਜ਼ਹਰਾ ਬਾਬਾ ਮੌਸਮ ਨਕਲੀ ਪੜਦਾ ਹੁੰਦਾ ਹੀ ਅੰਦਰ ਦੇ ਉੱਥੇ ਖੰਜਰ ਨੂੰ ਘੁੰਮੇ ਨਾ ਆਉਂਦਾ ਇਮਾਮ ਦੇ ਕੋਲ ਆਇਆ ਔਖੀ ਬਣਦੀਆਂ ਧੀਆਂ ਸੱਜੀਆਂ ਨੀ ਬਣਦੀਆਂ ਧੀਆਂ ਆਪ ਆ ਪੈਂਦੀਆਂ ਤੂੰ ਟੁਰਦਾ ਛੋਟਾ ਜਿਹਾ ਪਰਦਾ ਬਣਾ ਹੱਥ ਵਧਾਇਆ ਨੀ ਇਹਦੀ ਪੋਤੀ ਸਾਰਨ ਦਾ ਹੱਥ ਨਪ ਗਿਆ ਦੀ ਇਹ ਕਮੀਨਾ ਤੇਰੀ 4 ਸਾਲਾਂ ਦੀ ਧੀ ਹੋਗੀ ਤੈਨੂੰ ਧੀ ਦਾ ਮੇਰੀ ਸਹਿਣ ਬਹਿਣ ਕਰਕੇ ਆਉਂਦੀ ਹੈ ਹੱਥ